जिंदगी दे विच बड़ियां कठिनाइयां आईयां। मैनूं अज वी याद है लुधियाने TPM स्टूडियो एक टाइम आया सी जदों मैं अपनी मां नूं कहा कि आपां चल दूसरी गल साडा बचाव होया ते उह ते निर्मल सिद्धू सी, रणजीत मणि सी, परमिंदर संधू जी सी, अपने प्यारे जदों तुहाडे कोल जांदे ने ते उस तों बाद मेरी वाइफ दी डैथ हो जाणी। अच्छा पहला म्यूजिक मसीह बनता, फिर वीडियो मसीह बनता, फिर उन्होंने गल स्यापा पै जाती कंपनियां वाली। चक्कर यह है कि मेरी यारी दोस्ती का जो सर्कल बॉस है 20 साल हो गए ने ते मैं तुम्हें देखो भी 17 दिन बाद सत्ती वैली हो गया नी, आ मुंडा वैली हो गया नी, वेलने तेरिया दुखां दा मारा। सत श्री अकाल जी, मैं थोड़ा अपना सत्ती ते तुसीं वेख रहे हो चैनल सत रंग दा प्रोग्राम सत रंग सैलीब्रिटी। तो अब तुसीं वेखदे हो कि मैं कितने बाहर आया हो, तो अज मैं आया हुआ जलंधर विच पैंदे पिंड लोहारा विखे, जिथों के एक अड़ब जट ने पूरी पंजाबी म्यूजिक इंडस्ट्री के विच अपने गीतों के नाल पूरी धक्क पाई हुई है। तो उन्होंने उत्ते बाबे की फुल कृपा है। तो जे आप गल करिए उन्होंने चढ़ाई की, तो उस वैली जट की पूरी दुनिया के चढ़ाई है, तो उन्होंने डेरे तूतों वाले खूह के उत्ते ने। सो मैं थोनों नाम लैण तो पहले उन्होंने मिला ही लैना। लो आ ही गए भाजी। सत श्री अकाल भाजी। मैं कहा कि चाचा कह भाजी कह, मैं नहीं समझ आता प्रोफेशनली जो है ना, थोड़ा जा लगता है भाजी वाला नहीं, भाजी ठीक है क्योंकि पोते बराबर का हो गया यार, भाजी वाला सही है। तो भाजी किवें निकल रही है लाइफ? बहुत शुक्रिया परमात्मा का, बहुत शुक्रिया वाहेगुरु का कि जेड़ा जिंदगी का सफ़र है बड़ा सुहाना निकल गया जी। थोड़ा माहौल बहुत प्यारा है जी, तुसी बहुत वधिया अपना फार्म हाउस इतने बनाया हुआ है, तो बहुत वधिया लग्या अज। देसी बंदे हैं ठीक है ना, बिल्कुल। तो गीत भी सुनिया सी मेरा, भाई माँ पिंड नहीं छड़दी, मैं नहीं छड़दा माँ जी। इस चक्कर दे विच कि आ तुसी देख ही लिया, हाँ जी, इन्हां चीज़ां नाल मेरा मोह आ जी। आंब हुणे ही ला के हटे, अंबा का बूटा है, कितने अमरूदा का, कितने चीकूआं का, और कितने बदामा के लगे आ, कितने नींबूआ के लगे आ, ठीक है ना, अमरूदा के लगे, इन्हां दा मोह मुहब्बत है, इन्हां दे नाल जी, नेचर दे नाल मुहब्बत है। क्योंकि भाई जिहड़ा बंदा मतलब कि अजकल किसी अजकल दे आर्टिस्टां दी जे गल कर लई, एक गाणा जे चल जाए ना, उन्हां दी कितने होर ही हुंदी है हवा, ते तुसीं फिर उही मतलब कि पिंड दे नाल जुड़े हुए, बहुत वड्डी गल। जड़ां नहीं छड्डियां अपणियां, क्योंकि मैं इस पिंड दे विच जम्मिया, इस पिंड दीआं दुआवां लै के बजुर्गां दीआं मैं वड्डा होया। तो एक टाइम आया सी जदों मैं अपनी माँ नूं कहा कि आपां चल किते शहर रहिंदे ना जी, तो साढ़े फादर साहब जिहड़े आ उह पिंड दे सरपंच सीगे सरदार सुरजीत सिंह जी। सो बड़ी एक मुहब्बत सी, बड़ा एक मोह सी पिंड दे नाल, ते साडी माँ ने इको गल कही भी मैं जे बच्चे लैणे आ तां तूं लै जा, भी मैं शहर नहीं रहिणा। तो फिर मेरा डिसीजन इह सी भी माँ ने पिंड नहीं छड़िया, मैं माँ नहीं छड़ी, तो गाना करता है। हाँ जी हाँ जी, बहुत प्यारा गाना सी, बहुत वधिया गाना सी, पर डिसीजन बड़ा वधिया रहा कि अज अपनी माँ करके आ देखो मेरे इतने कितना सब्जियां लगियां हैं। हाँ जी ठीक है जी, अज मैं फ्रैश सब्जियां खा रहा खादा स्प्रेयां तो बिना, मैं अपनी माँ करके ही शाहीवाल नस्ल दीआं गाईआं रखीआं आ, मैं उन्हां दा जिहड़ा दुध पी रहा, अपने घर दा दुध पी रहा, घर दीआं सब्जियां खा रहा, यह सिर्फ माँ करके कि माँ ने पिंड नहीं छड़िया। जे माँ शहर चल जाती तो फिर उत्थे असी उत्थे गवाच गवूच जाना सीगा जी, उस माहौल च जी। तो जिहड़े सोहणे सोहणे गाने वह भी वातावरण तो ही है ना बनते हैं जी, बहुत ज़्यादा जिहड़े गीत होंदे आ सती साहब वह गल्लां वर्गे होंदे ने जी, गल्लां दे विचों तुहाडे जिहड़े गीत जिहड़े जिहड़ी उपज गीत दी उह गल्लां च हुंदी आ। मेरे जिन्हें गीत है वह गल्लां चों निकले ने, चाहे सच्ची सौं लगे, छोटे होंदे सौं गाने ना बच्चे नूं मां डटदी आ भी तूं आह कीता, मुझा कहिंदे नहीं मैनूं मम्मी सच्ची सौं लगे मैं नहीं ये काम कीता, फिर तेरा हक बनता है। हाँ जी, खिड़की खड़खड़ करती, मतलब गल्लां दे विचों गीत निकलते हैं जी। तो अज आप इस इंटरव्यू दे विच गल ओ गाणियां दी करांगे जिहड़े व्यूज़ दे नाल नहीं रखते मैटर, है ना। अजकल जे सिंगरां दी गल कर लईए, अजकल दे आर्टिस्टां नूं व्यूज़ दे नाल बहुत चक्कर हुंदा है ना, तो तुहाडे गाने ओह है जिहड़े मतलब कि लोकां दे दिलां दे विच वसदे ने, है ना। वह दौर दे विच शुरू किया होया कि जदों कैसटां बणदियां सी उदों डिजिटल वाला जमाना है ही नहीं सीगा, तो अज भी लोकां दे दिलां दे विच ने उह गाने। असी सत्ती साहब मेहनत बहुत की है जी, तुहाडे डैडी हुणां नूं पता कि जस्सी भाजी हुणां दे नाल असीं जी, उन्हां ने साडे धक्के जिहड़े असीं खाधे आ, स्ट्रगल दा टाइम सीगा जी, जस्सी भाजी ने साडा देखिआ आ जी। सो असीं मेहनत की आ, और मैं उदों भी स्टूडेंट सी ते मैं अज भी स्टूडेंट आ,
मैं अज भी विद्यार्थी हाँ, मैं अज भी सिखदा, हो सकता कि मैं अज तुहाडे कोलों कुछ सीख लाँ, क्योंकि जिंदगी जिहड़ी उह सिखाउंदी आ तुहानूं आए दिन रोज़ कुछ ना कुछ सिखाउंदी आ, उह तुहाडे ते डिपेंड करदा कि तुसीं किद्दां सीखणा। विद्यार्थी बन के रहो यार, जिंदगी एक सैंपल है, सैंपल जियो। मैं बड़ा सैंपल बंदा हाँ जी, मैं इत्थे पजामे पा के इत्थे बैठा हाँ, तेरे करके मैं पेंट पुंट पा ली आ। नहीं हाँ, स्पेशल भाजी तो कह रहे थे कि मतलब कि मैं की पावा है ना, कि चप्पला मैं क्या नहीं थोड़ा जहा फिर लगती है। हाँ सही गल है, फिर चप्पल चुप्पल पा के मैं परना पुरना रखा आंदा मोटे तो इतने आके बह जाना आके जी। मैनू कोई मैं तो देखो जिथे मेरा प्रोफेशन है, जिथे मैं कम करना जी, जिथे मैं गाउन जाना आ हाँ, उत्थे मेरी जॉब आ, उत्थे जिहड़ियां मैं घड़ियां भी बड़ियां महंगियां लाउना आ, उत्थे मैं जिहड़ियां ऐनकां भी टॉप दियां लाउना, उत्थे मैं कोट पेंट भी वधिया पाउना, ते उह मेरी जॉब आ जी। इत्थे यार मैं भी पिंड दे विच पिंड दे लोकां नूं की दिखाउणा, कलर जिहा तां चक के तुरिया फिरां, ठीक है ना, उह गल बणदी नहीं है ना जी। ते सिंपल जिंदगी आ, मैं वैसे ही बहुत ज़्यादा सिंपल है, मैं बहुत देसी हाँ जी, है ना, ते देसी ही रहना चाहुंदा मैं जी। तो अज भी जो तुसीं हुण मिले आपां, तुहानूं पता नहीं कि शायद मेरे बड़े प्यारे मित्र ने जलंधर SSP ने डोगरा साहब जी, असीं उन्हां तों गए, साडे इक सांझे मित्र ने, उह साडे लई पहाड़ी मक्की दा आटा लै के आए सी। क्या बात है, ठीक है जी। उह साडे लई बेसण लै के आए सी। क्या बात है, ठीक है जी। उन्हां ने कहा कच्ची घणी दा तेल हुंदा फलानी जगह मिलदा सी, कच्ची घणी दा, मैं कहा मैनूं तेल चाहीदा यार सरों दा, है ना, मैं आप जाऊँगा उत्थे लैण, मैं आप लै के आउणा ना जी, वी किद्दां तेल फ्रैश चीज़ मिल जाए, क्योंकि जे मैं सब्जियां अपने स्प्रेयां खादा तों बिना खाना, ते जिहड़ियां मैं दुध आ जिहड़ा अपने घर दा पीना आ, ते फिर मैं हर चीज़ दा मैनूं इह आ कि यार मैनूं कित्थों देसी चीज़ मिलदी खाण नूं जिहड़ी चंगी होवे, मैनूं इह शौक आ जी। क्योंकि वैसे भी इस टाइम जे आपां गल करिए सारे पासे, क्योंकि करोना दी महामारी ऐसी चल रही है, COVID-19 जिहड़ा हैगा है ना, पूरी दुनिया नूं घेरे दे विच लिया होया ने, ते इस टाइम वैसे भी प्योरिटी दी बहुत जरूरत है खाण पीण दे मामले दे विच। देखो दो तीन चीज़ां जिहड़ियां उह पंजाबियां नूं बचाउंदियां ने, असीं जिहड़े पंजाबी लोक आ ना सत्ती साहब, असीं दुनिया के चाहे किसी भी कोने ते रहिंदे होईए, किसी भी मुल्क दे विच रहिंदे होईए, पर असीं रब नूं मन्नण वाले लोग, असीं रब तों जानी डरन वाले, भै आ साडे दिल च, चाहे असीं बाबे नानक नूं मानदा, कोई शैह भोले नूं मानदा, कोई महामाई नूं मानदा, कोई पीरां नूं मानदा, कोई जठेरियां नूं मानदा, कोई किहनूं भी मानदा, मैं पूरी दुनिया के घूमदा, पंजाबी मुंडे अपनी कमाई चों दसवंध कढ़दे ही कढ़दे आ, चाहे जठेरियां लई कढ़दे, चाहे बाबियां लई कढ़दे, चाहे शहीदां लई कढ़दे, रंग भाग उही चीज़ लांदी, ठीक है ना। अच्छा जदों असीं दसवंध कढ़दे हां तां मतलब कि असीं रब दी होंद नूं मंनदे हां ते रब तों डरदे हां जी, ठीक है जी। नंबर एक, इस करके साडे पूरी दुनिया च पंजाबियां दा बचाव इस करके होया। दूसरी गल, साडा बचाव होया कि जिहड़ी साडी रसोई आ उहदे विच औषधियां पईआं ने, ठीक है ना, असीं अदरक, असीं लसण, असीं कालियां मिर्चां, असीं तुलसी, ਕਿਹੜੀਆਂ ਕਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਗਣਾਵਾਂ, ਸਭ ਸਾਡੀਆਂ ਰਸੋਈਆਂ 'ਚ ਪਈਆਂ ਖਾਣੇ। ਹੁਣ ਜਿੱਥੇ ਆਪਾਂ ਬੈਠੇ ਹਾਂ ਨਿੰਮ ਦਾ ਬੂਟਾ ਦੇਖੋ ਮੈਂ ਲਾਇਆ, ਆਪਣੀ ਮਰਜ਼ੀ, ਇਹਦੇ ਨਿੰਮ ਦੇ ਪੱਤੇ ਜਦੋਂ ਸਾਡੇ ਫੋੜੇ ਨਿਕਲਣੇ ਕਿਤੇ ਬਰਸਾਤਾਂ ਬਰਸੂਤਾਂ 'ਚ ਬੁੜੀਆਂ ਇਹੀ ਦਿੰਦੀਆਂ ਸੀ ਸਾਨੂੰ। ਕਹਿਣ ਦਾ ਮਤਲਬ ਇਹ ਚੀਜ਼ਾਂ ਜਦੋਂ ਰਹਿਣ ਕੇ ਤੁਸੀਂ ਕਾੜਾ ਕੂੜਾ ਬਣਾ ਕੇ ਪੀਣੇ, ਐਂਟੀਬਾਇਟਿਕ ਹੈ ਯਾਰ ਜੀ, ਬਿਲਕੁਲ ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਟਾਈਮ ਮੈਂ ਤੁਹਾਨੂੰ ਦੱਸਾਂ ਹੈਲਥ ਦੇ ਵਾਸਤੇ ਨਾ, ਆਪਾਂ ਸਾਰੇ ਜਾਣਦੇ ਹਾਂ ਕਿ WHO ਦਾ ਵੀ ਕਹਿਣਾ ਕਿ ਤੁਸੀਂ ਡਾਇਟ ਆਪਣੀ ਵਧੀਆ ਰੱਖੋ, ਪਿਓਰ ਪੰਜਾਬੀਆਂ ਦਾ ਸੱਤੀ ਸਾਹਿਬ ਬਚਾਅ ਹੀ ਇਸੇ ਕਰਕੇ, ਤੁਸੀਂ ਦੇਖੋ ਰਿਕਵਰੀ ਆਪਣੀ ਕਿੰਨੀ ਹੈ ਪੰਜਾਬ ਦੇ ਵਿੱਚ, ਭਾਗਾਂ ਵਾਲੇ ਆ, ਬਿਲਕੁਲ ਬਿਲਕੁਲ ਰਿਕਵਰੀ ਇਸ ਕਰਕੇ ਵੀ, ਇੱਕ ਤਾਂ ਅਸੀਂ ਗੁਰੂਆਂ ਨੂੰ ਮੰਨਣ ਵਾਲੀ ਧਰਤੀ 'ਤੇ ਬੈਠੇ ਹਾਂ, ਗੁਰੂਆਂ ਦੀ ਸ਼ੋਅ ਪ੍ਰਾਪਤ ਧਰਤੀ 'ਤੇ ਬੈਠੇ ਹਾਂ, ਜਿੱਥੇ ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ, ਠੀਕ ਹੈ ਨੀ, ਉਸ ਧਰਤੀ 'ਤੇ ਉਸ ਸਰ ਜ਼ਮੀਨ ਦੇ ਉੱਤੇ ਬੈਠੇ, ਇਸ ਧਰਤੀ ਨੂੰ ਵੈਸੇ ਹੀ ਬੜੇ ਭਾਗ ਲੱਗਦੇ ਨੇ ਜੀ। ਇਹ ਤਾਂ ਵੱਖਰੀ ਗੱਲ ਆ ਕਿ ਸਾਡੀਆਂ ਨਿਕੰਮੀਆਂ ਗੌਰਮੈਂਟਾਂ, ਸਾਡੇ ਨਿਕੰਮੇ ਲੋਕ, ਸਾਡੇ ਨਿਕੰਮੇ ਲੀਡਰਾਂ ਨੇ ਇਸ ਧਰਤੀ ਦਾ ਬੇੜਾ ਗਰਕ ਕੀਤਾ ਆ, ਨਹੀਂ ਤਾਂ ਇਸ ਧਰਤੀ ਵਰਗੀ, ਮੈਂ ਪੂਰਾ ਵਰਲਡ ਘੁੰਮਿਆ, ਇਸ ਧਰਤੀ ਵਰਗੀ ਕਿਤੇ ਵੀ ਧਰਤੀ ਹੈ ਨਹੀਂ, ਜਗ੍ਹਾ ਹੈ ਨਹੀਂ ਗੀ। ਅਤੇ ਹੁਣ ਆਪਾਂ ਭਾਅ ਜੀ ਆਪਾਂ ਆ ਜਾਂਦੇ ਥੋੜ੍ਹਾ ਜਿਹਾ ਗਾਇਕੀ ਵੱਲ, ਕਿਉਂਕਿ ਅੱਜ ਬਹੁਤ ਸੋਹਣੀਆਂ ਆਪਾਂ ਗੱਲਾਂ, ਸ਼ੁਰੂਆਤ ਜਿਹੜੀ ਹੋ ਗਈ ਕੁਦਰਤ ਦੀਆਂ ਗੱਲਾਂ ਵੀ ਹੋ ਗਈਆਂ, ਪਰਮਾਤਮਾ ਦੀ ਵੀ ਹਾਜ਼ਰੀ ਲੱਗ ਗਈ, ਅਤੇ ਖਾਣ ਪੀਣ ਦੀ ਸਾਰੀਆਂ ਗੱਲਾਂ ਹੋ ਗਈਆਂ, ਅਤੇ ਹੁਣ ਆਪਾਂ ਜਿਹੜਾ ਮੇਨ ਜਿਹਦੇ ਕਰਕੇ ਮੰਗੀ ਮਾਹਲ ਨੂੰ ਪੂਰੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ ਉਹਨਾਂ ਦੇ ਗੀਤਾਂ ਦੇ ਕਰਕੇ, ਹੈ ਨਾ ਜੀ, ਅਤੇ ਉਹਦੇ 'ਤੇ ਜੇ ਆਪਾਂ ਸ਼ੁਰੂਆਤ ਦੀ ਗੱਲ ਕਰੀਏ, ਕਿਹੜੇ ਈਅਰ ਦੇ ਵਿੱਚ ਸ਼ੁਰੂਆਤ ਹੋਈ ਸੀ, ਕਿਉਂਕਿ ਜਿਹੜੀ ਅੱਜ ਕੱਲ੍ਹ ਦੀ ਆਡੀਅੰਸ ਹੈ ਵੈਸੇ ਤਾਂ ਦੁਨੀਆ ਭਰ ਦੇ ਵਿੱਚ ਜਿੰਨੇ ਵੀ ਤੁਹਾਨੂੰ ਪਸੰਦ ਕਰਦੇ ਨੇ ਲੋਕ ਉਹ ਸਾਰੇ ਜਾਣਦੇ ਨੇ, ਪਰ ਜਿਹੜੀ ਡਿਜੀਟਲਾਈਜ਼ ਹੋ ਚੁੱਕਿਆ ਸਾਰਾ ਜ਼ਮਾਨਾ, ਅਤੇ ਇਹ ਜਦੋਂ ਯੂਟਿਊਬ 'ਤੇ ਪੈਣ ਤੋਂ ਬਾਅਦ ਹਰ ਵਰਗ ਦੇਖਦਾ ਹੈ ਨਾ ਜੀ, ਸੋ ਉਹਨਾਂ ਦੇ ਵਾਸਤੇ ਆਪਾਂ ਗੱਲਬਾਤ ਕਰਦੇ ਹਾਂ ਕਿ ਜਿਹੜੀ ਸ਼ੁਰੂਆਤ ਕਿਹੜੀ ਈਅਰ ਦੇ ਵਿੱਚ ਔਰ ਕਿਹੜਾ ਗਾਣਾ, ਕਿਹੜੀ ਐਲਬਮ? ਪਹਿਲੀ ਸੱਤੀ ਸਾਹਿਬ ਜਿਹੜੀ ਐਲਬਮ ਸੀਗੀ ਜੀ ਉਹ 2000 ਦੇ ਵਿੱਚ ਆਈ ਸੀ ਜੀ, ਉਹਦੇ ਵਿੱਚ ਨਿਰਮਲ ਸਿੱਧੂ ਸਾਹਿਬ ਸੀਗੇ, ਉਹਦੇ ਵਿੱਚ ਰਣਜੀਤ ਮਣੀ ਸੀ, ਉਹ 'ਚ ਪਰਮਿੰਦਰ ਸੰਧੂ ਸੀ, ਅਤੇ ਨਵੇਂ ਸਾਡੇ ਸਿੰਗਰਾਂ ਨੂੰ ਕਈਆਂ ਨੂੰ ਉਹਦੇ ਵਿੱਚ ਮੌਕਾ ਮਿਲਿਆ ਸੀਗਾ, ਉਹ ਪੈਰੀਟੋਨ ਕੈਸਟ ਕੰਪਨੀ ਨੇ ਕੀਤੀ ਸੀ,
तो बाई चांस जो टाइटल जो मेरा गीत रखा गया उन्होंने गीत यह पसंद लग्या कि यार तेरा गीत पसंद आ तू सानू किवें भुल गई तो उस गीत तो जी मेरी शुरुआत हुई। चक्कर यह है कि मेरी यारी दोस्ती का जो सर्कल बहुत सगा मैं एक गीत करके मैं कलाकार बन गया सगा मैं लगातार प्रोग्राम लाने लग पाया सगा। इस गल च भाजी वैसे मैं सॉरी गल कट गया विच कि इस गल दे विच मैं भी जानदा क्योंकि परिवार दे विच बहुत बार पापा तो भी सुनया है ना तो सारिया तो वैसे इंडस्ट्री दे विच भी थोड़े इस गल का मतलब कि लोहा मनिया जाता इस गल है कि भाई दा सर्कल बहुत तगड़ा हैगा सारे लोग जानते हैं सारे मतलब कि रिगार्ड करते हैं सब तो वड्डी गल। सती साहब पता की गल है मेरा मेरा वीर है छोटा जे मैं तेनू प्यार करूंगा तू मेरा सत्कार करेगा जी ये दोनों चीज़ें एक दूजे जुड़िया हुई सत्कार दे नाल प्यार प्यार, ते प्यार दे नाल सत्कार ठीक है ना बड़ियां दा सत्कार करो निक्कियां नू प्यार करो प्यार ये दोनों चीज़ें एक दूजे नाल जुड़िया हुई हैं। देखो असीसां ने बड़ियां दियां बजुर्गां दियां असीसां ने और तुहाडे चाहण वालियां दी मुहब्बत प्यार आ जिहदे करके तुहाडा जिंदगी दा जिहड़ा सफर सुहाना बन के हौली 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 लंघदा जा रहा इह तां जिंदगी दे विच बड़ियां कठिनाइयां आईयां जिंदगी दे विच बड़े दुखांत आए ने ते जे फिर भी डिग डिग के फिर उठे जी ते दुआवां ने यार जी ते मैं हुण कहना जी कि क्योंकि गल्लां भी हो गईयां ते आपां पहले गीत तो जिहड़े तो प्रोफेसनली लाइन दे विच शुरुआत हुई हाँ जी उस गाने दीआं लाइनां सुणांगे क्योंकि जिहड़े पहले गाने तो मंगी माल नूं लोक प्यार करदे ने उन्हां दीआं यादां जिहड़ियां ताजियां हो जाणगियां इस गाने नूं सुण के दुबारा एक बार फिर उस तो बाद फिर आपां जिहड़े अगला सिलसिला नाल नाल रखांगे चलो मैं थोड़ा जिहा सुणाउणा मैनूं हुण चेते भुल्लिया गीत इक गाने बहुत है ना लिखे लग दिते होए ने गीत तां मैं बहुत घट कीते जी मेरे ख्याल दे नाल चार कैसटां मेरियां आईयां हजे तक मार्केट च पंज कैसटां मैं बहुत ज्यादा कैसटां मैं इह नहीं कीता मैं अड्डी नचण वाली दी टी सीरीज दे विच फिर सच्ची सौं लगे आ गई कली टक्कर आ गई फिर तेरा हक बणदा ए फिर बाबे दी फुल कृपा सारिया दे विचों मतलब कि इक डिमांड छे टेप आई मतलब कि सारिया नू लोगों ने बहुत ज्यादा प्यार बहुत ज्यादा मुहब्बत मिली है। देखो तुसी 20 साल हो गए ने जिहड़ा सफर चलदे आ 2000 तो चलिया जी ते 20 साल दे विच अज भी बाबे की कृपा दे नाल मैं उन्ना ही फुल कृपा बाबे दी शहीदां दी फुल कृपा जिहदे करके फुल कृपा मतलब गाना लिखिया गया है ना हां जी हां जी। दूसरी गल इह हुंदी आ तुसी किद्दां किसे नाल विचरदे हो जी हुण प्रोग्राम दे उत्ते किसे ने जे सद लिया तो वह मतलब यार ये नहीं कि तुम इदा करके कहो भी हूँ 2 घंटे हो गए भी मैं चला चले गड्डी छाल मार के भज गए मैं कदी इदा नहीं किया क्योंकि एक बार अगलिया के ब्याह खुशी होनी होंगी है जे यार 2-4 गीत ज्यादा भी लग गए तो कि गल अगले खुश करके ऐ तसली दे नाल फिर अगला सारी उम्र याद रख। दूसरी गल फिर मैं कभी पेमेंट अपनिया बहुत ज्यादा ने बधाईया बहुत लिमिटड जी पेमेंट के उत्ते 2.5 लाख से जो अभी काम करी गए 2.5 to 3 lakh के बिच हूँ आके जी ठीक है जी सब कुछ गीत गूत है टूट दे के भी असी कोई उन्ना के रखिया क्योंकि भी असी तां रखिया क्योंकि खर्चे वध गए कलाकार दी साउंड दा खर्चा वध गया हुण साउंड 50,000 च जांदी है बिल्कुल जी ठीक है ना नहीं बहुत साउंड 10,000 च जांदी है 8,000 च जांदी बिल्कुल मनन वाली है ते आपां हुण गल्लां दे नाल नाल मैं कहना जिन्ने भी दर्शक देख रहे ने उह गाना जरूर सुनना चाहणगे बेशक ओ नहीं तां फुल कृपा या कोई भी गाना जिहड़ा भी तुहाडे सुनाउणा तुहानूं माड़ा जिहा हां जी। अकलों भी गए असी शकलों भी गए अकलों भी गए असी शकलों भी गए हुण रो रो के वक्त गुजारिए नी तू सानू किवें भुल गई सातों जामे ना भुलाई जानो प्यारिए नी तू सानू किवें भुल गई बहुत वधिया उम्मीद करदा कि जिन्ने भी दर्शक देख रहे होणगे है ना जिहड़े शुरू तो नाल जुड़े हुए उन्हां दीआं यादां पुरानियां ताजियां हो गईआं इस गाने दे नाल जी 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 ते उदों भी मतलब कि सिंगल ट्रैक्स वाला है ना मिक्स टेप दे विच सिंगल ट्रैक आए जांदे सीगे अज कल वैसे सिंगल दा नाम दे दित्ता जी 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 उदों हां उदों बड़ियां घट है तां सिंगल ट्रैक सी सिंगल ट्रैक सी उदों बहुत घट आउंदे सी इदां जिहड़ियां टेपां जिहड़ियां मिक्स टेप सी हां जी हां जी हां जी इदां बणदीआं सीगीआं ते बाय चांस जिवें नवें साल दे प्रोग्राम उदों है ना जिवें एवें ਦੇਖਿਆ ਘਰੇ ਵੀ ਹੈ ਨਾ ਡੈਡੀ ਉਹਨਾਂ ਸ਼ੂਟ ਕਰਦੇ ਸੀਗੇ ਮੇਲਾ ਮੇਲੀਆਂ ਦਾ ਹੋ ਗਿਆ ਧੂਮ ਧੜੱਕਾ ਬਹੁਤ ਸਾਰੇ ਐਸੇ ਜਿਹੜੇ ਨਵੇਂ ਸਾਲ ਇਹਨਾਂ ਦੇ ਆਉਂਦੇ ਸੀ ਜਿਹੜੇ ਤੇਰੇ ਡੈਡੀ ਕਰਦੇ ਸੀ ਨਾ ਸ਼ੂਟ
ਇਹਨਾਂ ਦੇ ਵਿੱਚ ਆਉਂਦੇ ਸੀ, ਕਦੀ ਨਵੇਂ ਸਾਲ ਦਾ ਪ੍ਰੋਗਰਾਮ ਆ ਜਾਂਦਾ ਸੀ, ਕਦੀ ਵਿਸਾਖੀ ਦਾ ਆ ਜਾਂਦਾ ਸੀਗਾ, ਹੈ ਨਾ, ਇਹਨਾਂ ਦੇ ਤਾਂ ਆ ਜਾਂਦੇ ਸੀਗੇ। ਪਰ ਜਿਹੜੀਆਂ ਆਮ ਵੈਸੇ ਟੇਪਾਂ ਜਿਹੜੀਆਂ ਉਹ ਜਿਹੜੀਆਂ ਇੱਦਾਂ ਗੁਲਦਸਤਾ ਜਿਹਾ ਬਣਾ ਕੇ ਬਹੁਤ ਘੱਟ ਕੱਢੀਆਂ ਜਾਂਦੀਆਂ ਸੀ, ਉਹ ਇਕੱਲੇ ਇਕੱਲੇ ਦੀ ਟੇਪ ਆਉਂਦੀ ਹੁੰਦੀ ਸੀ। ਅਤੇ ਅਸੀਂ ਸੀਗੇ ਵੀ ਵਿੱਚ, ਮੇਰੇ ਖਿਆਲ ਨਾਲ ਚਾਰ ਪੰਜ ਜਣੇ ਨਵੇਂ ਸੀ ਅਤੇ ਚਾਰ ਪੰਜ ਜਿਹੜੇ ਹੈੱਡ ਕਲਾਕਾਰ ਬਾਬੇ ਬੰਦੇ ਪੁਰਾਣੇ ਉਹ ਸੀਗੇ, ਉਹਨਾਂ ਦੇ ਵਿੱਚ ਇੱਕ ਚਾਂਸ ਮਿਲ ਗਿਆ, ਉਹ ਤੋਂ ਚੱਲ ਪਿਆ। ਮਤਲਬ ਵੀ ਉੱਦਾਂ ਮੈਂ ਭੰਗੜਾ ਪਾਉਂਦਾ ਸੀਗਾ, ਠੀਕ ਹੈ ਜੀ। ਫਿਰ ਮੈਂ ਥੀਏਟਰ ਕੀਤਾ 9 ਸਾਲ, ਹਾਂਜੀ ਹਾਂਜੀ, ਮੈਂ ਥੀਏਟਰ ਆਰਟਿਸਟ ਹਾਂ। ਥੀਏਟਰ ਕਰਦੇ ਕਰਦੇ ਭੰਗੜਾ ਪਾਉਂਦੇ ਪਾਉਂਦੇ ਗਾਉਣ ਦਾ ਵੀ ਸ਼ੌਂਕ ਸੀ, ਲਿਖਣ ਦਾ ਵੀ ਸ਼ੌਂਕ ਸੀ, ਠੀਕ ਹੈ ਨਾ। ਫਿਰ ਮਿੱਤਰਾਂ ਨੇ ਕਿਹਾ, ਉਹ ਉੱਦਾਂ ਹੀ ਐਵੇਂ ਸ਼ੌਂਕ ਹੁੰਦਾ ਸੀਗਾ, ਉਹ ਮੈਨੂੰ ਕਹਿੰਦੇ ਚੱਲ ਯਾਰ ਕਰੀਏ ਤੇਰਾ ਗੀਤ ਰਿਕਾਰਡ, ਚੱਲ ਕਰ ਲੈਂਦੇ ਹਾਂ। ਗਏ ਉੱਥੇ ਜਾ ਕੇ, ਮੈਨੂੰ ਅੱਜ ਵੀ ਯਾਦ ਆ, ਲੁਧਿਆਣੇ TPM ਸਟੂਡੀਓ ਸੀ, ਉੱਥੇ ਜਾ ਕੇ ਡਬਿੰਗ ਕੀਤੀ ਅਤੇ ਚਲੋ ਬਾਬੇ ਦੀ ਕਿਰਪਾ ਹੋ ਗਈ, ਬਾਬੇ ਦੇ ਮਤਲਬ ਕਿ ਸੁਣ ਲਈ। ਹਾਂਜੀ ਹਾਂਜੀ ਹਾਂਜੀ, ਅੱਗੇ ਦੇ ਅੱਗੇ ਰਾਹ ਖੁੱਲਦੇ ਗਏ ਨਾਲੇ, ਹੈ ਨਾ, ਰਾਹ ਖੁੱਲਦੇ ਗਏ। ਮੈਂ ਸੱਤੀ ਸਾਹਿਬ ਤੁਹਾਨੂੰ ਇਹ ਦੱਸਦਾ ਕਿ ਮੈਂ ਪਹਿਲੇ ਗੀਤ ਤੋਂ ਬਾਅਦ, ਔਰ ਮੇਰੇ ਪਹਿਲਾ ਜਿਹੜਾ ਵੀਜ਼ਾ ਆਇਆ ਉਹ ਅਮੈਰੀਕਾ ਦਾ ਲੱਗਾ। ਕਿਆ ਬਾਤ! ਮੈਂ ਪਹਿਲਾਂ ਅਮੈਰੀਕਾ ਚਲ ਗਿਆ ਸੀ ਅਤੇ ਮੇਰੇ ਜਿਹੜੇ ਮੇਰੀ ਫੈਮਿਲੀ ਦੇ ਜਿੰਨੇ ਮੈਂਬਰ ਨੇ ਉਹ ਸਾਰੇ ਤਕਰੀਬਨ ਬਾਹਰ ਨੇ, ਮੈਂ ਇਕੱਲਾ ਹੀ ਇੱਥੇ ਹਾਂ ਆਪਣੀ ਫੈਮਿਲੀ 'ਚੋਂ। ਉਹ ਮੈਨੂੰ ਸਾਰੇ ਫੋਨ ਕਰਕੇ, ਹੁਣ ਨਾ ਆਈ, ਉਹ ਬੜੀ ਤੇਰੀ ਰੱਬ ਨੇ ਸੁਣ ਲਈ ਆ, ਤੂੰ ਅਮੈਰੀਕਾ ਆ ਗਿਆ, ਹੁਣ ਨਾ ਆਈ ਫਲਾਨਾ। ਮੈਂ ਸੀਨੀਅਰ ਕਲਾਕਾਰਾਂ ਨਾਲ ਗਿਆ ਸੀਗਾ ਅਤੇ ਮੈਨੂੰ ਜਿੱਦਾਂ ਨਵਾਂ ਕਲਾਕਾਰ ਹੁੰਦਾ ਉਹਨੂੰ ਗਾਉਣ ਦਾ ਨਵਾਂ ਨਵਾਂ ਪਹਿਲਾਂ ਮਿਲਦਾ ਨਾ ਮੌਕਾ ਵੀ, ਚੱਲ ਵੀ ਧਾਰਮਿਕ ਗੀਤ ਗਾ ਅਤੇ ਇੱਕ ਅੱਧਾ ਹੋਰ ਗਾ ਅਤੇ ਆ ਜਾ ਜੀ। ਉਹ ਜਦੋਂ ਮੈਂ ਉਹੀ ਦੋ ਗਾਉਂਦਾ ਸੀਗਾ ਤਾਂ ਮੈਨੂੰ ਬੜਾ ਮੁਹੱਬਤ, ਮੈਨੂੰ ਪਿਆਰ ਮਿਲਦੀ ਸੀ। ਮੈਂ ਕਿਹਾ ਯਾਰ ਬੜੀ ਮੁਹੱਬਤ, ਬੜਾ ਪਿਆਰ ਮਿਲਦਾ, ਹੈ ਨਾ। ਅਤੇ ਮੈਂ, ਤੁਸੀਂ ਦੇਖੋ ਵੀ 17 ਦਿਨਾਂ ਬਾਅਦ ਅਮੈਰੀਕਾ ਤੋਂ ਪੰਜਾਬ ਆ ਗਿਆ ਸੀ ਅਤੇ ਜਨੂੰਨ ਇਹ ਰੱਖ ਲਿਆ ਕਿ ਹੁਣ ਮਿੱਤਰਾ ਗਾਉਣਾ ਆ ਤਾਂ ਕੁਛ ਬਣਨਾ। ਫਿਰ ਮੈਂ ਸਿੱਖਣਾ ਸ਼ੁਰੂ, ਗਾਇਕੀ ਸਿੱਖਣੀ ਸ਼ੁਰੂ ਕੀਤੀ, ਔਰ ਮੈਂ ਸਿੱਖ ਕੇ ਗਾਇਕੀ 'ਚ ਆਇਆ। ਗਾਣਾ ਪਹਿਲਾਂ, ਮੈਂ ਪਹਿਲਾਂ ਮੈਂ ਕੰਪਿਊਟਰ ਸਿੰਗਰ ਨਹੀਂ ਸੀ ਵੀ ਡੀਕੋਡਰਾਂ ਦੇ ਉੱਤੇ ਗਾ ਕੇ, ਮੈਂ ਸਿੱਖ ਕੇ ਆਇਆ ਬਕਾਇਦਾ ਸਿੱਖ ਕੇ ਹਰ ਕੰਮ। ਤੁਸੀਂ ਅੜਵਾਈ ਨਾਲ ਬਹੁਤ ਹੈ ਨਾ, ਮਤਲਬ ਕਿ ਸੁਭਾਅ ਦੇ ਵਿੱਚ, ਮਤਲਬ ਕਿ ਜਿਹੜੀ ਚੀਜ਼ ਠਾਣ ਲਈ, ਮਤਲਬ ਕਿ ਠਾਣ ਲਈ ਕਹਿਣ ਦਾ ਪਾ, ਤੁਹਾਡਾ ਹੋਣਾ ਵੀ ਚਾਹੀਦਾ ਯਾਰ, ਹੋਣਾ ਵੀ ਚਾਹੀਦਾ। ਜੇ ਤੁਸੀਂ ਕਿਸੇ ਕੰਮ ਨੂੰ ਹੱਥ ਪਾਇਆ ਫਿਰ ਪੱਕੇ ਤਰੀਕੇ ਨਾਲ ਪਾਓ ਨਾ। ਅਤੇ ਭਾਅ ਜੀ, ਜੇ 20 ਸਾਲ ਦੇ ਕਰੀਅਰ ਦੀ ਆਪਾਂ ਗੱਲ ਕਰੀਏ, ਬਹੁਤ ਸਾਰੇ ਉਤਰਾਅ ਚੜ੍ਹਾਅ ਦੇਖੇ ਜੀ ਜ਼ਿੰਦਗੀ ਦੇ ਵਿੱਚ ਜੀ, ਕਿਹੜੇ ਐਸੇ ਪਲ ਨੇ ਜਿਹੜੇ ਹਮੇਸ਼ਾ ਮਤਲਬ ਕਿ ਮਨ ਨੂੰ ਝੰਜੋੜ ਕੇ ਰੱਖ ਦਿੰਦੇ? ਝੰਜੋੜਨ ਵਾਲੇ ਸਤੀ ਸਾਹਿਬ ਬਹੁਤ ਪਲ ਨੇ ਮੇਰੇ, ਅਸਲ ਦੇ ਵਿੱਚ ਹੁੰਦੇ ਜਿਹੜੇ ਤੁਹਾਡੇ ਆਪਣੇ ਆਪਣੇ ਪਿਆਰੇ ਜਦੋਂ ਤੁਹਾਡੇ ਕੋਲ ਜਾਂਦੇ ਨੇ ਉਹ ਝੰਜੋੜ ਵਾਲੇ। ਮੇਰੇ ਫਾਦਰ ਸਾਹਿਬ ਦੀ ਦੇਥ ਨੇ, ਉਹਨੂੰ ਮੈਨੂੰ ਝੰਜੋੜਤਾ ਬੜੇ, ਅਸੀਂ ਛੋਟੇ ਸੀ ਉਦੋਂ। ਅਤੇ ਉਹ ਤੋਂ ਬਾਅਦ ਮੇਰੀ ਵਾਈਫ ਦੀ ਡੈਥ ਹੋ ਜਾਣੀ, ਉਹ ਮੇਰਾ ਸਦਮਾ ਸੀ ਵੱਡਾ, ਇਹਨੇ ਬੇਟਾ 1.25 ਸਾਲ ਦਾ ਸੀ ਹਜੇ, ਉਹ ਮਾਂ ਵੀ ਕਹਿਣਾ ਨਹੀਂ ਸੀ ਸਿੱਖਿਆ ਜੀ, ਠੀਕ ਹੈ ਨਾ। ਸੋ ਉਹਨੇ ਮਾਂ ਵੀ ਬਾਅਦ 'ਚ ਜੀ ਕਿਹਾ। ਅਤੇ ਫਿਰ ਮੇਰੇ ਭਾਣਜਾ ਮੇਰੇ ਕੋਲ ਰਹਿੰਦਾ ਸੀਗਾ, ਉਹਦਾ ਐਕਸੀਡੈਂਟ ਹੋ ਗਿਆ, ਉਦੋਂ ਟਰਾਲੀ ਨਿਕਲ ਗਈ ਸੀ ਇੱਥੋਂ ਲੱਕ ਤੋਂ, ਇੱਕੋ ਹੀ ਸਾਡਾ ਭਾਣਜਾ ਸੀ ਜੀ। ਫਿਰ ਸ਼ਹੀਦਾਂ ਦੀ ਦੇਖੋ ਕੈਸੀ ਕਿਰਪਾ ਕਿ ਉਹ ਬਿਲਕੁਲ ਮੁੰਡਾ ਐਨ 9/9 ਬਾਹਰ ਆ ਇਸ ਵੇਲੇ ਫਿਨਲੈਂਡ 'ਚ ਆ, ਐਨ ਬਾਬੇ ਦੀ ਕਿਰਪਾ ਆ ਪੂਰੀ, ਔਰ ਪੂਰਾ ਠੋਕ ਕੇ ਬੇਟ ਮਾਰਦਾ ਉਹ ਜੀ, ਠੀਕ ਹੈ ਨਾ। ਮਤਲਬ ਕਿ ਸ਼ਹੀਦਾਂ ਦੀ ਕਿਰਪਾ ਰਹੀ ਹੈ ਮੇਰੇ 'ਤੇ, ਮੈਂ ਸ਼ਹੀਦ ਬਾਬਾ ਖੁਸ਼ਹਾਲ ਸਿੰਘ ਉਹਨਾਂ ਨੂੰ ਮੰਨਦਾ ਹਾਂ, ਠੀਕ ਹੈ ਜੀ। ਔਰ ਮੈਂ ਇਹੀ ਕਹਿ ਸਕਦਾ ਕਿ ਜ਼ਿੰਦਗੀ ਦੇ ਵਿੱਚ ਦੇਖੋ, ਜ਼ਿੰਦਗੀ ਸਮੂਥ ਹੈ ਨਹੀਂ, ਕਠਿਨਾਈਆਂ ਉਤਰਾਅ ਚੜ੍ਹਾਅ ਉਤਰਾਅ ਚੜ੍ਹਾਅ ਹੈ ਜ਼ਿੰਦਗੀ ਦੇ ਵਿੱਚ। ਪਰ ਜੇ ਤੁਹਾਡੀ ਲਗਨ ਸੱਚੀ ਆ, ਤੁਹਾਡੀ ਨੀਤ ਸੱਚੀ ਆ, ਤੁਸੀਂ ਕਿਸੇ ਨਾਲ ਮਾੜਾ ਨਹੀਂ ਕਰਦੇ, ਠੀਕ ਹੈ ਨਾ, ਫਿਰ ਤੁਸੀਂ ਜੇ ਡਿੱਗਦੇ ਵੀ ਆ ਤਾਂ ਤੁਹਾਨੂੰ ਰੱਬ ਫਿਰ ਖੜ੍ਹੇ ਕਰ ਦਿੰਦਾ, ਆਪੇ ਸਹਾਰਾ ਦਿੰਦਾ, ਉਹੀ ਤੁਹਾਨੂੰ ਉਂਗਲੀ ਫੜਾ ਕੇ ਫਿਰ ਖੜ੍ਹੇ ਕਰ ਦਿੰਦਾ ਵੀ ਆ ਜਾ ਪੁੱਤ, ਠੀਕ ਹੈ ਨਾ। ਦੁੱਖ ਸੁੱਖ ਤਾਂ ਜ਼ਿੰਦਗੀ ਦੇ ਵਿੱਚ ਦੇਖੋ ਆਉਣੇ, ਹਿੱਸਾ ਨੇ, ਹਿੱਸਾ ਨੇ ਹਰ ਕਦੇ ਆਉਣੇ ਨੇ, ਹਾਂਜੀ, ਕਿਸੇ ਨੇ ਬੈਠੇ ਨਹੀਂ ਰਹਿਣਾ ਇੱਥੇ ਜ਼ਿੰਦਗੀ ਦੇ ਵਿੱਚ, ਹਰ ਕਦੇ ਜ਼ਿੰਦਗੀ ਦੇ ਵਿੱਚ ਦੁੱਖ ਵੀ ਆਉਣੇ ਅਤੇ ਸੁੱਖ ਵੀ ਆਉਣੇ, ਠੀਕ ਹੈ ਨਾ। ਹਰ ਚੀਜ਼ ਦਾ ਪਰਮਾਤਮਾ ਨੇ ਜੂੜਾ ਬਣਾ ਕੇ ਘੱਲਿਆ ਆ, ਹੱਸਣਾ ਰੋਣਾ ਦਿਨ ਰਾਤ ਜੀ, ਠੀਕ ਹੈ ਜੀ। ਹਰ ਚੀਜ਼ ਦਾ ਜਾਣੀ ਜੂੜਾ, ਦੁੱਖ ਸੁੱਖ ਜੀ, ਇਹ ਜੂੜਾ ਤਾਂ ਨਾਲ ਨਾਲ ਤੁਰਿਆ ਜਾਂਦਾ, ਬਿਲਕੁਲ, ਠੀਕ ਹੈ। ਪਰ ਇਹ ਆ ਵੀ ਆਪਣੀ ਸੋਚ ਨੂੰ ਜਿਹੜੀ ਨਿਰਛਲ ਸੂਖਮ ਰੱਖੋ, ਸੁਚੱਜੀ ਸੋਚ ਰਹੇ ਤੁਹਾਡੀ, ਸੋਚ ਦੇ ਨਾਲ ਬੜੀਆਂ ਚੀਜ਼ਾਂ ਜਿਹੜੀਆਂ ਉਹ ਤੁਹਾਡੀਆਂ ਚੱਲਦੀਆਂ ਨੇ। ਕਿਉਂਕਿ ਸਿਆਣੇ ਕਹਿੰਦੇ ਆ, ਸੰਗਤ ਵਿੱਚੋਂ ਰੰਗਤ ਚੜ੍ਹਦੀ ਆ ਜੀ, ਸੰਗਤ ਕਿੱਦਾਂ ਦੇ ਬੰਦਿਆਂ ਦੀ ਕਰਦੀ ਹੋ। ਸੋ ਮੈਂ ਜ਼ਿੰਦਗੀ ਦੇ ਵਿੱਚ ਸੰਗਤ ਬੜੇ ਅੱਛੇ ਲੋਕਾਂ ਦੀ ਕੀਤੀ ਆ, ਮੇਰੇ ਜਿਹੜੇ ਚੁਗਿਰਦੇ ਦੇ ਵਿੱਚ ਲੋਕ ਰਹੇ ਨੇ ਨਾ ਜੀ, ਅੱਜ ਵੀ ਮੈਂ ਆਪਣੇ ਤੋਂ ਜਿਹੜੇ ਬੁੱਧੀਜੀਵੀ ਨੇ, ਚੰਗੇ ਲੋਕ ਨੇ, ਸਾਹਿਤਕਾਰ ਲੋਕ ਨੇ ਜਾਂ ਵਧੀਆ ਲੋਕ ਨੇ ਜਿਨ੍ਹਾਂ ਦੀ ਸੋਚ ਵਧੀਆ ਹੈ, ਉਹਨਾਂ ਦੇ ਵਿੱਚ ਮੈਂ ਬਹਿਣਾ ਪਸੰਦ ਕਰਦਾ। ਬਹੁਤ ਵਧੀਆ ਅੱਜ ਗੱਲਾਂ ਚੱਲ ਰਹੀਆਂ ਨੇ, ਸੱਚੀ ਗੱਲ ਦੱਸਾਂ ਕਿ ਦਿਲੋਂ ਵੀ ਬਹੁਤ ਸਕੂਨ ਲੱਗ ਰਿਹਾ ਕਿ ਅੱਜ ਵਾਕਈ ਬਹੁਤ ਪਿਆਰੀਆਂ ਗੱਲਾਂ ਇਸ ਇੰਟਰਵਿਊ ਦੇ ਦੌਰਾਨ ਹੋ ਰਹੀਆਂ ਅਤੇ ਪਤਾ ਵੀ ਬਹੁਤ ਕੁਛ ਲੱਗ ਰਿਹਾ, ਹੈ ਨਾ। ਅਤੇ ਹੁਣ ਆਪਾਂ ਮਤਲਬ ਤੁਸੀਂ ਹੈ ਨਾ ਜ਼ਿੰਦਗੀ ਗਾਣਾ ਆਪਣੇ ਡੈਡੀਕੇਟ ਕੀਤਾ ਸੀਗਾ ਆਪਣੀ ਵਾਈਫ ਨੂੰ, ਹੈ ਨਾ। ਉਹ ਨਹੀਂ, ਉਹ ਬਾਈ ਚਾਂਸ ਮੈਂ ਪਹਿਲਾਂ ਹੀ ਗਾ ਬੈਠਾ ਸੀਗਾ,
ਅੱਛਾ ਜੀ ਹਾਂ ਹਾਂ ਪਹਿਲਾਂ ਹੀ ਗਾ ਬੈਠਾ ਉਸ ਤੋਂ ਥੋੜ੍ਹੀ ਦੇਰ ਪਹਿਲਾਂ ਬਾਈ ਚਾਂਸ ਤੋਂ ਬਾਈ ਚਾਂਸ ਪਹਿਲਾਂ ਸਾਲ ਕੁ ਪਹਿਲਾਂ ਗਾ ਬੈਠਾ ਤੋ ਟੁੱਕ ਗਿਆ ਜੀ ਉਹ ਟੁੱਕ ਗਿਆ ਸਿਚੁਏਸ਼ਨ ਦੇ ਉੱਤੇ ਹੈ ਨਾ ਕਈ ਵਾਰ ਸਹਿਜ ਸੁਭਾਅ ਹੈ ਨਾ ਜ਼ਿੰਦਗੀ ਦੇ ਵਿੱਚੋਂ ਜਿਵੇਂ ਹੁਣ ਬਿੰਦਰਖੀਆ ਜੀ ਦਾ ਹੈ ਨਾ ਇੱਕ ਗੱਲ ਬਹੁਤ ਪਾਪੂਲਰ ਹੈ ਕਿ ਉਹਨਾਂ ਦੀ ਡੈਥ ਤੋਂ ਪਹਿਲਾਂ ਇੱਕ ਗਾਣਾ ਆ ਜਾਣਾ ਤਿਣਕੇ ਘੜੇ ਦਾ ਪਾਣੀ ਮੈਂ ਕੱਲ੍ਹ ਤੱਕ ਨਹੀਂ ਰਹਿ ਕੱਲ੍ਹ ਤੱਕ ਨਹੀਂ ਰਹਿਣਾ ਹੈ ਨਾ ਕੋਈ ਪਤਾ ਨਹੀਂ ਦੇਖੋ ਵਕਤ ਆ ਜ਼ਿੰਦਗੀ ਦੇ ਵਿੱਚ ਸੱਤੀ ਸਾਹਿਬ ਜਿਹੜੀ ਜ਼ਿੰਦਗੀ ਆ ਇਹ ਪਰਮਾਤਮਾ ਦੇ ਹੱਥ ਵਸ ਆ ਜੀ ਤੇ ਹੁਣ ਬਾਬੇ ਨਾਨਕ ਨੇ ਤਾਂ ਗੱਲ ਹੀ ਨਹੀਂ ਮਿਲਦੀ ਹਮ ਆਦਮੀ ਇੱਕਦਮ ਹੀ ਹੈ ਨਾ ਜੀ ਦਮ ਦੇ ਆਦਮੀ ਆ ਦਮ ਆ ਗਿਆ ਤਾਂ ਠੀਕ ਹੈ ਨਹੀਂ ਆਇਆ ਤਾਂ ਖਤਮ ਮਿੱਟੀ ਦੀ ਢੇਰੀ ਠੀਕ ਹੈ ਹੁਣ ਰੱਬ ਨੇ ਕੀ ਸਿਖਾਇਆ ਹੁਣ ਵੀ ਤਾਂ ਰੱਬ ਨੇ ਬੰਦੇ ਨੂੰ ਇਹੀ ਸਿਖਾਇਆ ਨਾ ਕਿ ਤੂੰ ਬੰਦਿਆ ਬੰਦੇ ਦਾ ਪੁੱਤ ਬਣ ਜਾ ਜੀ ਠੀਕ ਹੈ ਜੀ ਨਾ ਕਿਸੇ ਪੰਛੀ ਨੂੰ ਨਾ ਕਿਸੇ ਪੌਦੇ ਨੂੰ ਨਾ ਕਿਸੇ ਨੂੰ ਜਾਨਵਰ ਨੂੰ ਕਿਸੇ ਨੂੰ ਹੈ ਕਰੋਨੇ ਦਾ ਡਰ ਬੰਦਾ ਹੀ ਅੱਜ ਬੰਦੇ ਤੋਂ ਡਰ ਰਿਹਾ ਬੰਦਾ ਹੀ ਬੰਦੇ ਤੋਂ ਡਰਦਾ ਬੰਦਾ ਬੰਦੇ ਤੋਂ ਡਰਦਾ ਨਾ ਰੱਬ ਨੇ ਇਹੀ ਸਿਖਾਇਆ ਵੀ ਤੂੰ ਬੰਦੇ ਦਾ ਪੁੱਤ ਬਣ ਜਾ ਅਤੇ ਬਾਈ ਜ਼ਿੰਦਗੀ ਦੇ ਗਾਣੇ ਬਾਰੇ ਗੱਲ ਹੋਈ ਹੈ ਨਾ ਜ਼ਿੰਦਗੀ ਗਾਣੇ ਬਾਰੇ ਗੱਲ ਹੋਈ ਸੋ ਉਹਦੀਆਂ ਦੋ ਲਾਈਨਾਂ ਜ਼ਰੂਰ ਹੋ ਜਾਣ ਹੈ ਨਾ ਜਿਹੜਾ ਕੁਦਰਤੀ ਲੋਕਾਂ ਨੇ ਹੋਰ ਪਾਸੇ ਨੂੰ ਜੋੜ ਲਿਆ ਜੀ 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 ਜ਼ਿੰਦਗੀ ਚੋਂ ਜ਼ਿੰਦਗੀ ਚੋਂ ਦੂਰ ਜਾਣ ਵਾਲੀਏ ਦਿਲ ਵਿੱਚੋਂ ਕਿੱਦਾਂ ਤੈਨੂੰ ਕੱਢੀਏ ਦਿਲ ਵਿੱਚੋਂ ਕਿੱਦਾਂ ਤੈਨੂੰ ਕੱਢੀਏ ਜੀਣ ਦਾ ਸਹਾਰਾ ਯਾਦਾਂ ਤੇਰੀਆਂ ਯਾਦ ਕਰਨਾ ਨੀ ਕਿਵੇਂ ਛੱਡੀਏ ਜ਼ਿੰਦਗੀ ਚੋਂ ਜ਼ਿੰਦਗੀ ਚੋਂ ਦੂਰ ਜਾਣ ਵਾਲੀਏ ਦਿਲ ਵਿੱਚੋਂ ਕਿੱਦਾਂ ਤੈਨੂੰ ਕੱਢੀਏ ਦਿਲ ਵਿੱਚੋਂ ਕਿਵੇਂ ਤੈਨੂੰ ਕੱਢੀਏ ਕੀ ਬਾਤ ਹੈ ਭਾਈ ਬਹੁਤ ਸੋਹਣਾ ਬਹੁਤ ਘੈਂਟ ਅਤੇ ਹੁਣ ਆਪਾਂ ਇੰਟਰਵਿਊ ਥੋੜ੍ਹਾ ਜਿਹਾ ਮਾਹੌਲ ਚੇਂਜ ਕਰਦੇ ਹਾਂ ਸਾਈਡ ਤੋਂ ਥੋੜ੍ਹਾ ਜਿਹਾ ਆਪਾਂ ਹੁਣ ਥੋੜ੍ਹਾ ਜਿਹਾ ਅੱਜ ਦੇ ਮਾਹੌਲ ਜਿਵੇਂ ਕਿ ਤੜਕਾ ਫੜਕਾ ਚੱਲਦਾ ਨਾ ਜੀ ਉੱਦਾਂ ਆਉਂਦੇ ਹਾਂ ਥੋੜ੍ਹਾ ਬਹੁਤਾ ਅਤੇ ਆਪਾਂ ਹੁਣ ਗੱਲਬਾਤ ਕਰਦੇ ਹਾਂ ਜਿਵੇਂ ਤੁਸੀਂ ਇੰਨੇ ਜ਼ਿਆਦਾ ਲੋਕਾਂ ਨੂੰ ਹੈ ਨਾ ਲਿਖ ਕੇ ਸਿੰਗਰਸ ਨੂੰ ਗਾਣੇ ਵੀ ਦਿੱਤੇ ਜੀ ਜੀ ਅਤੇ ਆਪ ਵੀ ਗਾਏ ਬਹੁਤ ਹੈ ਨਾ ਜਿਹੜੇ ਐਲਬਮਸ ਦੇ ਵਿੱਚ ਇਹ ਉਹ ਕੋਈ ਐਸਾ ਗਾਣਾ ਕਿਹੜਾ ਹੈਗਾ ਜਿਹੜੇ ਤੋਂ ਕਦੇ ਵੀ ਉਮੀਦ ਨਹੀਂ ਸੀ ਅਚਾਨਕ ਮਤਲਬ ਕਿ ਲਿਖਿਆ ਜਾਂ ਗਾਇਆ ਗਿਆ ਅਤੇ ਉਹ ਗਾਣਾ ਸੁਪਰ ਉੱਪਰ ਹਿੱਟ ਹੋ ਗਿਆ ਮੈਨੂੰ ਲੱਗਦਾ ਜੱਟ ਵੈਲੀ ਅੱਛਾ ਜੀ ਸਭ ਤੋਂ ਲਾਸਟ ਜਿਹੜਾ ਮੈਂ ਗੀਤ ਜਦੋਂ ਟੇਪ ਕੀਤੀ ਹੈ ਸਭ ਤੋਂ ਲਾਸਟ ਗੀਤ ਮੈਂ ਇਹ ਕੀਤਾ ਸੀ ਅੱਛਾ ਉੱਦਾਂ ਹੀ ਉਦੋਂ ਫੈਸ਼ਨ ਜਿਹਾ ਹੁੰਦਾ ਸੀਗਾ ਇੱਕ ਉਦੋਂ ਜੋ ਟੇਪ ਬਣਾਈ ਦੀ ਸੀ ਨਾ ਪੂਰੀ ਉਹਦੇ ਵਿੱਚ ਹੁੰਦਾ ਸੀ ਵੀ ਇੱਕ ਰੋਮਾਂਟਿਕ ਪਾ ਲਓ ਜੀ ਇੱਕ ਸੈਡ ਪਾ ਲਓ ਜੀ ਇੱਕ ਵਿਆਹ ਵਾਲਾ ਪਾ ਲਓ ਹੈ ਨਾ ਇੱਕ ਕੋਈ ਹੋਰ ਪਾ ਲਓ ਇੱਕ ਡਿਊਟ ਪਾ ਲਓ ਵੀ ਉਹ ਇਸ ਚੱਕਰ ਦੇ ਵਿੱਚ ਡਿਊਟ ਪਾਇਆ ਸੀ ਉਹ ਬਾਬੇ ਦੀ ਕਿਰਪਾ ਦੇ ਨਾਲ ਉਹ ਬਹੁਤ ਸੁਪਰ ਡੁਪਰ ਹਿੱਟ ਗਿਆ ਨਾ ਬਾਈ ਮਤਲਬ ਉਹਨੇ ਰਿਕਾਰਡ ਤੋੜਤੇ ਸਾਰੇ ਡੀਜਿਆਂ ਦੇ ਉੱਤੇ ਸਾਰੇ ਪਾਸੇ ਜੀ ਹੈ ਨਾ ਅਤੇ ਉਹਦੀਆਂ ਹੁਣ ਦੋ ਲਾਈਨਾਂ ਹੋ ਜਾਣ ਮੈਂ ਕਹਿੰਦਾ ਹੁਣ ਨਾਲ ਨਾਲ ਗਾਣਿਆਂ ਦੇ ਗੱਲਾਂ ਦੇ ਨਾਲ ਗਾਣੇ ਖਿੱਚੀ ਚੱਲ ਦੋ ਕੋਈ ਗੱਲ ਨਹੀਂ ਜੀ ਜੀ ਤੇਰੇ ਹਰਦਮ ਪੈਣ ਭੁਲੇਖੇ ਨੀ ਜਿੰਦ ਲਾਤੀ ਤੇਰੇ ਲੇਖੇ ਨੀ ਦਿਲ ਰਾਤ ਤੇਰਾ ਏ ਦਿਲ ਰਾਤ ਤੇਰਾ ਏ ਵੇਖੇ ਨੀ ਨਿਤਲਾ ਜਾਵੇਂ ਤੂੰ ਲਾਰਾ ਆ ਸੱਤੀ ਵੈਲੀ ਹੋ ਗਿਆ ਨੀ ਆ ਮੁੰਡਾ ਵੈਲੀ ਹੋ ਗਿਆ ਨੀ ਵੈਲਣੇ ਤੇਰਿਆਂ ਦੁੱਖਾਂ ਦਾ ਮਾਰਾ ਕੀ ਬਾਤ ਹੈ ਬਹੁਤ ਘੈਂਟ ਬਹੁਤ ਬਹੁਤ ਵਧੀਆ ਅਤੇ ਹੁਣ ਆਪਾਂ ਗੱਲਬਾਤ ਕਰਦੇ ਭਾਅ ਜੀ ਅੱਜ ਕੱਲ੍ਹ ਦਾ ਜਿਵੇਂ ਮਾਹੌਲ ਚੱਲ ਰਿਹਾ ਹੈ ਨਾ ਕਿ ਕੰਟਰੋਵਰਸੀਜ਼ ਬਹੁਤ ਉੱਠਦੀਆਂ ਤੁਸੀਂ ਦੇਖਦੇ ਹੋਵੋਗੇ ਹੈ ਨਾ ਸੋਸ਼ਲ ਮੀਡੀਆ ਦੇ ਉੱਤੇ ਪਹਿਲੇ ਵਾਲੇ ਅਗਰ ਆਪਾਂ ਆਰਟਿਸਟ ਤੁਹਾਡੇ ਵਾਲਾ ਜਿਹੜਾ ਹੈ ਨਾ ਜਦੋਂ ਤੁਸੀਂ ਸ਼ੁਰੂਆਤ ਕਰੀ ਸੀ ਕਹਿਣ ਦਾ ਭਾਵ ਅੱਜ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਪਿਆਰ ਹੈ ਸਤਿਕਾਰ ਬਣਿਆ ਹੋਇਆ ਪਰ ਅੱਜ ਕੱਲ੍ਹ ਜੇ ਆਪਾਂ ਦੇਖੀਏ ਅੱਜ ਕੱਲ੍ਹ ਕੰਟਰੋਵਰਸੀਜ਼ ਦੇ ਨਾਲ ਲੋਕ ਜ਼ਿਆਦਾ ਹਿੱਟ ਹੋਣਾ ਚਾਹੁੰਦੇ ਅੱਜ ਕੱਲ੍ਹ ਸੱਤੀ ਸਾਹਿਬ ਗਾਇਕੀ ਹੈ ਨਹੀਂ ਨਾ ਸ਼ਬਦਾਵਲੀ ਹੈ ਨਾ ਗਾਇਕੀ ਹੈ ਦੋਨੇ ਚੀਜ਼ਾਂ ਹੈ ਨਹੀਂ ਆ ਫਿਰ ਕੋਈ ਨਾ ਕੋਈ ਤਾਂ ਚੀਜ਼ ਚਾਹੀਦੀ ਨਾ ਮੈਟਰ ਕੁਛ ਨਾ ਕੁਛ ਪਕਾ ਕੇ ਰੱਖਦੇ ਹਾਂ ਦੇਖੋ ਅਸੀਂ ਆਪਣੇ ਦੌਰ ਦੇ ਵਿੱਚ ਦੇਬੀ ਮਕਸੂਸਪੁਰੀ ਭਾਅ ਜੀ ਦਵਿੰਦਰ ਖੰਨੇ ਵਾਲਾ ਸਾਜਨ ਰਾਜਕੋਟੀ ਸੰਜੀਵ ਆਨੰਦ ਜਾਂ ਇੱਦਾਂ ਦੇ ਬਾਬੇ ਜਿਹੜੇ ਸ਼ਾਇਰ ਸੀਗੇ ਅਸੀਂ ਉਹਨਾਂ ਨੂੰ ਸੁਣਦੇ ਸੀ ਅਸੀਂ ਮਤਲਬ ਜਿੰਨਾ ਗੀਤ ਸੁਣਦੇ ਸੀ ਉਨੀ ਸ਼ਾਇਰੀ ਨੂੰ ਮੁਹੱਬਤ ਕਰਦੇ ਸੀ ਜੀ ਪਹਿਲੀ ਮੁਹੱਬਤ ਸ਼ਾਇਰੀ ਨੂੰ ਅੱਖਰਾਂ ਨੂੰ ਹੁੰਦੀ ਸੀ ਸੋ ਬਾਬੇ ਦੀ ਕਿਰਪਾ ਦੇ ਨਾਲ ਫਿਰ ਅਸੀਂ ਮਨਮੋਹਨ ਵਾਰਸ ਭਾਅ ਜੀ ਨੂੰ ਉਹਨਾਂ ਨੂੰ ਸੁਣਦੇ ਰਹੇ ਹੰਸ ਭਾਅ ਜੀ ਨੂੰ ਸਰਦੂਰ ਭਾਅ ਜੀ ਨੂੰ ਠੀਕ ਹੈ ਨਾ ਕਿਉਂਕਿ ਇਹਨਾਂ ਲੋਕਾਂ ਨੇ ਬੜਾ ਅੱਛੇ ਤਰੀਕੇ ਦੇ ਨਾਲ ਬੜਾ ਵਧੀਆ ਗਾਇਆ ਬੜਾ ਸੁਰੀਲਾ ਗਾਇਆ ਬਿਲਕੁਲ ਬਿਲਕੁਲ ਇਹ ਲੋਕ ਸਾਰੇ ਸਿੱਖੇ ਹੋਏ ਲੋਕ ਸੀ ਸੋ ਉਦੋਂ ਦਿਲ ਕਰਦਾ ਹੁੰਦਾ ਯਾਰ ਜਿੱਦਾਂ ਇਹਨਾਂ ਨੇ ਗਾਇਆ ਸਿੱਖੀਏ ਯਾਰ ਜੀ ਅਤੇ ਅੱਜ ਕੱਲ੍ਹ ਸਿੱਖਣ ਦੀ ਲੋੜ ਹੀ ਨਹੀਂ ਹੁਣ ਤਾਂ ਮਤਲਬ ਕਿ ਬਹੁਤ ਸੌਖਾ ਹੋ ਗਿਆ ਹੈ ਨਾ ਉਸ ਟਾਈਮ ਨਾਲੋਂ ਪਹਿਲਾਂ ਤਾਂ ਮਤਲਬ ਕਿ ਇੱਕੋ ਟੇਕ ਦੇ ਉੱਤੇ ਸਾਰਾ ਕੁਝ ਚੱਲਦਾ ਦੂਸਰੀ ਗੱਲ ਹੈ ਆ ਜਿਹੜੇ ਵਿਊਆਂ ਵੂਆਂ ਵਾਲੇ ਚੱਕਰ ਹੈ ਨਾ ਜਿਹੜੇ ਯੂਟਿਊਬਾਂ 'ਤੇ ਇਹਦੇ ਵਿੱਚ ਨਹੀਂ ਪੈਣਾ ਚਾਹੀਦਾ ਤੁਸੀਂ ਆਪਣੀ ਮਿਹਨਤ ਕਰੋ ਯਾਰ ਆਪਣਾ ਮਿਹਨਤ ਕਰਕੇ ਆਪਣਾ ਗਾਓ ਲੋਕਾਂ ਤੱਕ ਗੱਲ ਪਹੁੰਚ ਜਾਏ ਗੱਲ ਖਤਮ ਹੋ ਜਾਏ ਕੀ ਲੈਣਾ ਤੁਸੀਂ ਜੀ ਵਿਊ ਦੇ ਵਿੱਚ ਤੁਸੀਂ ਤਾਂ ਕਈ ਲੋਕ ਤਾਂ ਇਸ ਚੱਕਰ ਦੇ ਵਿੱਚ ਹੀ ਬਰਬਾਦ ਹੋਈ ਜਾਂਦੇ ਆ
ਪਹਿਲਾਂ ਵਿਚਾਰੇ ਗੀਤ ਮਸੀਂ ਬਣਦਾ ਆ, ਗੀਤ ਬਣਾਉਣਾ ਕਿਤੇ ਸੌਖਾ ਪਿਆ? ਅੱਛਾ, ਪਹਿਲਾਂ ਮਿਊਜ਼ਿਕ ਮਸੀਂ ਬਣਦਾ, ਫਿਰ ਵੀਡੀਓ ਮਸੀਂ ਬਣਦਾ, ਫਿਰ ਉਹਨਾਂ ਦੇ ਗੱਲ ਸਿਆਪਾ ਪੈ ਜਾਂਦੀਆਂ ਕੰਪਨੀਆਂ ਵਾਲੀਆਂ ਜੀ, ਜਿਹੜੇ ਕੰਪਨੀ ਵਾਲੇ ਉਹਨਾਂ ਦੇ ਗੱਲ ਸਿਆਪਾ ਪੈਂਦੇ। ਅੱਛਾ, ਫਿਰ ਕਿੰਨੇ ਵਿਊ ਕਰਾ ਦੇਗਾ ਉਹ ਵਿਚਾਰਾ? ਹੁਣ ਲੱਖ ਰੁਪਈਆ ਲਾ ਕੇ ਮੁੜ ਕੇ ਵਿਊ ਕਰਾਉਂਦਾ ਲੋਕਾਂ ਨੂੰ ਦੱਸਣ ਦੇ ਲਈ, ਰਿਸ਼ਤੇਦਾਰਾਂ ਨੂੰ ਜਾਂ ਆਪਣੇ ਦੋਸਤਾਂ ਨੂੰ ਮਿੱਤਰਾਂ ਨੂੰ? ਮੈਨੂੰ ਇੰਨੇ ਬੰਦੇ ਆਹੋ ਵੀ ਆਪਣੇ 5 ਮਿਲੀਅਨ ਹੋ ਗਏ ਵੀ ਵਿਊ, ਠੀਕ ਹੈ ਨਾ, ਅਤੇ ਸੁਣਿਆ ਪ੍ਰੋਗਰਾਮ ਨੂੰ ਇੱਕ ਨਹੀਂ ਮਿਲਦਾ, ਨਾ ਸੁਣਿਆ ਹੁੰਦਾ ਕਿਸੇ ਨੇ, ਮਤਲਬ ਘਾਟੇ 'ਚ ਆ ਵਿਊਜ਼ ਦੇ ਚੱਕਰ ਨਹੀਂ ਪੈਣਾ ਚਾਹੀਦਾ। ਜਿਵੇਂ ਹੁਣ ਆਪਾਂ ਪਹਿਲਾਂ ਵੀ ਕਿਹਾ ਕਿ ਤੁਹਾਡੇ ਵਾਲੇ ਗਾਣੇ, ਮੈਂ ਸ਼ੁਰੂਆਤ ਦੇ ਵਿੱਚ ਇਸੇ ਕਰਕੇ ਗੱਲ ਕਹੀ ਸੀ, ਆਪਾਂ ਵਿਊਜ਼ ਦੇ ਚੱਕਰਾਂ 'ਚ ਨਹੀਂ ਪੈਣਾ, ਵਿਊਜ਼ ਵਾਲੇ ਗੱਲਾਂ ਤਾਂ ਹੋਰ ਹੋ ਗਈਆਂ ਜੀ। ਅਤੇ ਜਿਹੜੇ ਪੁਰਾਣੇ ਜਿੰਨੇ ਵੀ ਲੈਜੈਂਡਰੀ ਆਰਟਿਸਟ, ਸੀਨੀਅਰ ਆਰਟਿਸਟ ਨੇ, ਉਹਨਾਂ ਦੇ ਗਾਣੇ ਅੱਜ ਵੀ ਭਾਵੇਂ ਉਹ 20 ਸਾਲ ਪੁਰਾਣੇ ਆ ਗਾਣੇ, ਪਰ ਅੱਜ ਵੀ ਲੋਕਾਂ ਦੇ ਦਿਲਾਂ ਦੇ ਵਿੱਚ ਉਵੇਂ ਤਾਜ਼ਾ ਨੇ। ਅਤੇ ਭਾਅ ਜੀ ਹੁਣ ਆ ਗੱਲਾਂ ਦੇ ਨਾਲ ਨਾਲ ਮੈਂ ਇੱਕ ਛੋਟੀ ਜਿਹੀ ਫਰਮਾਇਸ਼ ਵੀ ਅੱਜ ਲੈ ਕੇ ਆਇਆ ਪ੍ਰੋਗਰਾਮ ਦੇ ਵਿੱਚ। ਜਿਵੇਂ ਅੱਜ ਸਟਾਰਟਿੰਗ ਦੇ ਵਿੱਚ ਤੁਹਾਡੀ ਜਿਹੜੀ ਐਂਟਰੀ ਦਿਖਾਈ, ਉਹ ਅੱਜ ਪਹਿਲਾ ਐਪੀਸੋਡ ਹੈ ਸਾਡਾ ਸਤਰੰਗ ਸੈਲੀਬ੍ਰਿਟੀ ਦਾ, ਕਿ ਕਿਸੇ ਆਰਟਿਸਟ ਨੂੰ ਆਪਾਂ ਇਸ ਤਰ੍ਹਾਂ ਪ੍ਰਜੈਂਟ ਕਰਿਆ ਹੋਵੇ, ਹੈ ਨਾ, ਕਿਉਂਕਿ ਸਾਡੇ ਤਾਂ ਵੈਸੇ ਹੀ ਤੁਸੀਂ ਫੈਮਿਲੀ ਮੈਂਬਰ ਹੋਈ, ਅਤੇ ਸਾਡਾ ਹੱਕ, ਮਤਲਬ ਕਿ ਸਾਡਾ ਹੱਕ ਬਣਦਾ ਇੱਥੇ ਕਿ ਵਧੀਆ ਤਰੀਕੇ ਨਾਲ ਚੀਜ਼ਾਂ ਨੂੰ, ਹੈ ਨਾ, ਦਿਖਾਇਆ ਜਾਵੇ। ਸੱਤੀ ਹਾਂਜੀ ਹਾਂਜੀ ਗੱਲ ਲੱਗਾ ਟੋਕਣ, ਇੱਕ ਤਾਂ ਤੇਰਾ ਪ੍ਰੋਗਰਾਮ ਸਤਰੰਗ, ਉੱਤੋਂ ਤੇਰਾ ਨਾਂ ਸੱਤੀ, ਦੋ ਸੱਸੇ ਇਕੱਠੇ ਹੋ ਗਏ, ਮੈਨੂੰ ਸੱਸੇ ਚੈਨਲ ਸਤਰੰਗ। ਅੱਛਾ, ਉਹ ਕਹਿੰਦਾ ਸੱਸੀ ਦੇ ਨਾਂ ਨੂੰ ਵੀ ਲੱਗੇ ਸੱਸਾ, ਸੱਸੀ ਦੇ ਨਾਂ ਨੂੰ ਵੀ ਲੱਗੇ ਸੱਸਾ ਜਿਹੜੀ ਵਿੱਚ ਥਲਾਂ ਦੇ ਸੜ ਗਈ, ਸੋਹਣੀ ਦੇ ਨਾਂ ਨੂੰ ਵੀ ਲੱਗੇ ਸੱਸਾ ਜਿਹੜੀ ਵਿੱਚ ਝਨਾਂ ਦੇ ਹੜ ਗਈ, ਸਹਿਬਾਂ ਦੇ ਨਾਂ ਨੂੰ ਵੀ ਲੱਗੇ ਸੱਸਾ ਜਿਹਦੀ ਮਤ ਇਸ਼ਕੇ ਨੇ ਮਾਰੀ, ਸੱਤੀ ਵੀਰਾ ਤੇਰੇ ਨਾਂ ਨੂੰ ਵੀ ਲੱਗੇ ਸੱਸਾ, ਹੁਣ ਆ ਗਈ ਤੇਰੀ ਵਾਰੀ। ਤੂੰ ਵੀ ਆਸ਼ੀਆਂ, ਆਸ਼ਕੀ ਜ਼ਰੂਰੀ ਨਹੀਂ ਹੁੰਦੀ ਕਿ ਆਸ਼ਕੀ ਇਹਨਾਂ ਦੇ ਨਾਲ ਜਿਹੜੀਆਂ ਕੁੜੀਆਂ ਦੇ ਨਾਲ ਹੀ ਹੋਵੇ, ਆਸ਼ਕੀ ਆਪਣੇ ਫਨ ਨਾਲ ਹੁੰਦੀ ਆ, ਆਪਣੀ ਆਪਣੀ ਕਲਾ ਜਿਹੜੀ ਆ, ਤੁਸੀਂ ਪਰਮਾਤਮਾ ਨੇ ਤੁਹਾਨੂੰ ਕਲਾ ਕਿਹੜੀ ਦਿੱਤੀ ਆ ਜੀ, ਉਸ ਚੀਜ਼ ਦੇ ਵੀ ਤੁਸੀਂ ਆਸ਼ਕ ਹੋਣੇ ਚਾਹੀਦੇ। ਜੇ ਮੈਨੂੰ ਗਾਇਕੀ ਨਾਲ ਆਸ਼ਕੀ ਨਾ ਹੋਵੇ ਨਾ, ਅਤੇ ਮੈਂ ਗਾਇਕੀ ਕਦੀ ਗਾਇਕ ਬਣ ਹੀ ਨਹੀਂ ਸੀ ਸਕਦਾ। ਜੇ ਸ਼ਾਇਰ ਨੂੰ ਆਪਣੇ ਕਵਿਤਾ ਨਾਲ, ਆਪਣੇ ਗੀਤ ਨਾਲ, ਆਪਣੀ ਗਜ਼ਲ ਨਾਲ, ਆਪਣੀ ਨਜ਼ਬ ਨਾਲ, ਠੀਕ ਹੈ ਨਾ, ਉਹਦੇ ਨਾਲ ਮੁਹੱਬਤ ਨਹੀਂ ਜੇ ਇਸ਼ਕ ਨੇਗਾ, ਅਤੇ ਉਹ ਕਦੀ ਵੀ ਆਸ਼ਕ ਨਹੀਂ ਬਣ ਸਕਦਾ। ਸਹੀ ਗੱਲ ਹੈ, ਬਿਲਕੁਲ, ਬਹੁਤ ਵਧੀਆ ਗੱਲ ਕਹੀ ਤੁਸੀਂ ਇਹ ਗੱਲ। ਅਤੇ ਹੁਣ ਪਤਾ ਤੁਹਾਨੂੰ, ਮੈਂ ਵੀ ਥੋੜ੍ਹਾ ਥੋੜ੍ਹਾ ਸ਼ੁਰੂ ਕਰਿਆ ਇਹ ਸ਼ਾਇਰੀ ਵਾਲਾ ਪੜ੍ਹਨਾ। ਮੈਂ ਪਹਿਲਾਂ ਬੁੱਕਸ ਨਹੀਂ ਪੜ੍ਹਦਾ, ਸਪੈਸ਼ਲੀ 2-3 ਦਿਨ ਪਹਿਲਾਂ ਜਾ ਕੇ ਨਾ ਮੈਂ ਬੁੱਕਸ ਲੈ ਕੇ ਆਇਆ। ਮੈਂ ਕਿਹਾ ਨਹੀਂ, ਮੈਂ ਕਿਸੇ ਦੀ ਇੰਟਰਵਿਊ ਕੀਤੀ ਸੀ ਪਿਛਲੇ ਦਿਨੀ, ਅਤੇ ਮੈਨੂੰ ਉਹਨਾਂ ਦੀ ਇੰਟਰਵਿਊ 'ਚ ਗੱਲਾਂ ਸੁਣ ਕੇ ਨਾ ਇੰਸਪਾਇਰ ਬਹੁਤ ਜ਼ਿਆਦਾ ਹੋਇਆ। ਮੈਂ ਕਿਹਾ ਯਾਰ ਬੁੱਕਸ ਪੜ੍ਹਨੀਆਂ ਚਾਹੀਦੀਆਂ ਜੀ। ਅਤੇ ਹੁਣ ਤੁਸੀਂ ਇਹਨਾਂ ਮੌਕੇ ਦੇ ਉੱਪਰ ਕਹਿੰਦੇ ਕਹੀ ਵੀ ਗੱਲ, ਹੈ ਨਾ, ਕਿਤੇ ਤਾਂ ਕਿਤੇ ਵੱਜਦੀ। ਜਿਵੇਂ ਹੁਣ ਕਹਿੰਦੇ ਕਿ ਗਾਇਕ ਔਰ ਮਤਲਬ ਕਿ ਜਿਹੜਾ ਕੋਮੇਡੀਅਨ ਹੁੰਦਾ ਉਹੀ ਹੁੰਦਾ ਜਿਹੜਾ ਮੌਕੇ ਦੇ ਉੱਤੇ ਗੱਲ ਕਰਜੇ ਜੀ। ਅਤੇ ਬਹੁਤ ਵਧੀਆ ਤੁਸੀਂ ਸ਼ੇਅਰ ਕਿਹਾ। ਅਤੇ ਹੁਣ ਮੈਂ ਪਹਿਲਾਂ ਗੱਲ ਨੂੰ ਮੋੜਦਾ ਉਸ ਪਾਸੇ ਨੂੰ ਜਿਹੜੀ ਮੈਂ ਕਰ ਰਿਹਾ ਸੀਗਾ ਜੀ, ਕਿ ਅੱਜ ਜਦੋਂ ਸਵੇਰੇ ਨਾ ਮੇਰੇ ਪਾਪਾ ਸਵੇਰੇ ਜਦੋਂ ਵਾਕ ਕਰ ਰਹੇ ਸੀ, ਮੋਰਨਿੰਗ ਵਾਕ ਕਰ ਰਹੇ ਸੀਗੇ, ਤਾਂ ਸਾਡੇ ਨਾਲ ਅੰਕਲ ਰਹਿੰਦੇ ਨੇ, ਉਹਨਾਂ ਦਾ ਨਾਮ ਹੈ ਨਿਰੰਜਨ ਸਿੰਘ ਲਹਿਲ, ਹੈ ਨਾ ਜੀ। ਅਤੇ ਕਿਤੇ ਗੱਲਬਾਤ ਕਰਦੇ ਹੋਏ ਉਹਨਾਂ ਨੇ ਦੱਸਿਆ ਕਿ ਅੱਜ ਅਸੀਂ ਜਲੰਧਰ ਚੱਲੇ ਹਾਂ ਅਤੇ ਮੰਗੀ ਮਾਲ ਭਾਅ ਜੀ ਦੀ ਇੰਟਰਵਿਊ ਕਰਨੀ ਹੈ ਜੀ, ਅਤੇ ਉਹ ਪਹਿਲਾਂ ਹੀ ਤੁਹਾਡੇ ਪੂਰੇ ਫੈਨ। ਅਤੇ ਉਹਨਾਂ ਨੇ ਫਿਰ ਸਪੈਸ਼ਲੀ ਤੁਹਾਡੇ ਲਈ ਇੱਕ ਮੈਸੇਜ ਭੇਜਿਆ, ਮੈਸੇਜ ਵੀ ਅਸੀਂ ਇਸ ਇੰਟਰਵਿਊ ਦੇ ਵਿੱਚ ਪਹਿਲਾਂ ਦਿਖਾਉਂਦੇ ਹਾਂ। ਭਾਅ ਜੀ ਮੰਗੀ ਮਾਲ ਜੀ, ਮੈਂ ਨਿਰੰਜਨ ਸਿੰਘ ਲਹਿਲ, ਬੋਲ ਪੰਜਾਬ ਸੱਭਿਆਚਾਰਕ ਮੰਚ ਮੋਹਾਲੀ ਦਾ ਪ੍ਰਧਾਨ। ਸਭ ਤੋਂ ਪਹਿਲਾਂ ਤਾਂ ਆਪ ਜੀ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ, ਕਿਉਂਕਿ ਤੁਹਾਨੂੰ ਅਸੀਂ ਆਪਣੇ ਮੇਲੇ 'ਚ ਮਤਲਬ ਬੁਲਾਇਆ ਸੀ ਅਤੇ ਤੁਸੀਂ ਬਹੁਤ ਵਧੀਆ ਪਰਫਾਰਮ ਕੀਤਾ, ਸਾਡੀ ਸਾਰੀ ਟੀਮ ਤੁਹਾਨੂੰ ਉਸ ਵੇਲੇ ਬਹੁਤ ਵਿਸ਼ਿਸ਼ ਦਿੰਦੀ ਸੀ। ਸੋ ਜਦੋਂ ਮੈਨੂੰ ਅੱਜ ਪਤਾ ਲੱਗਾ ਵੀ ਜੀ ਸੁਰਿੰਦਰ ਸਿੰਘ ਜੱਸੀ ਜੀ ਸਤਰੰਗ ਚੈਨਲ ਤੋਂ ਤੁਹਾਡੀ ਇੰਟਰਵਿਊ ਕਰਨ ਆ ਰਹੇ ਨੇ, ਤਾਂ ਮੈਂ ਸਪੈਸ਼ਲ ਤੌਰ 'ਤੇ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਭਾਅ ਜੀ ਨੂੰ ਸਾਡਾ ਮੈਸੇਜ ਜ਼ਰੂਰ ਦੇਣਾ, ਅਤੇ ਅਸੀਂ ਦਿਲੋਂ ਵੀ ਤੁਹਾਡਾ ਧੰਨਵਾਦ ਕਰਦੇ ਹਾਂ, ਅਸੀਸਾਂ ਵੀ ਦਿੰਦੇ ਹਾਂ। ਅਤੇ ਨਾਲ ਨਾਲ ਅਸੀਂ ਮੈਂ ਇੱਕ ਬੇਨਤੀ ਕੀਤੀ ਸੀ ਕਿ ਤੁਸੀਂ ਇੱਕ ਗੀਤ ਤੁਹਾਡਾ ਬਹੁਤ ਫੇਮਸ ਹੈ, ਹਿੱਕ ਅਤੇ ਪਿੱਪਲ ਲਾਵਾਂਗੇ, ਅਸੀਂ ਤੇਰੇ ਪਿੰਡ ਵਿਆਹ ਕਰਵਾਵਾਂਗੇ, ਇਹ ਜ਼ਰੂਰ 2 ਲਾਈਨਾਂ ਜ਼ਰੂਰੀ ਆ ਆਪਣੀ ਇੰਟਰਵਿਊ 'ਚ, ਇਹ ਜ਼ਰੂਰ ਪੇਸ਼ ਕਰਨੀਆਂ। ਸੋ ਇਹਦੇ ਨਾਲ ਹੀ ਅਸੀਂ ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜਿਹਨਾਂ ਪੰਜਾਬੀ ਮਾਂ ਬੋਲੀ ਨੂੰ ਸਾਂਭਿਆ ਔਰ ਪੰਜਾਬੀ ਮਾਂ ਬੋਲੀ ਦੀ ਜਿਹੜੀ ਆ ਉਹ ਸੇਵਾ ਕਰ ਰਹੇ ਨੇ। ਵਾਹ ਜੀ ਵਾਹ, ਧੰਨਵਾਦ ਤੁਹਾਡਾ ਲਹਿਲ ਸਾਹਿਬ, ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ। ਇਹ ਤੁਹਾਡੀਆਂ ਦੁਆਵਾਂ ਕਰਕੇ ਅਸੀਂ ਕਲਾਕਾਰ ਹਾਂ, ਜਿੰਨਾ ਚਿਰ ਤੁਹਾਡੀਆਂ ਦੁਆਵਾਂ ਸਾਡੇ ਸਿਰ 'ਤੇ ਬਣੀਆਂ ਨੇ ਉਨਾ ਚਿਰ ਅਸੀਂ ਗਾਉਂਦੇ ਰਹਾਂਗੇ। ਸੋ ਪਰਮਾਤਮਾ ਤੁਹਾਨੂੰ ਰਾਜ਼ੀ ਰੱਖੇ। ਅਤੇ ਗੱਲ ਜਿਹੜੀ ਪਿੱਪਲ ਵਾਲੀ ਗੀਤ ਦੀ ਆ, ਉਹ ਘਰ ਜਾ ਕੇ ਸੁਣਾਉਂਦੇ ਹਾਂ ਜੀ, ਅਸੀਂ ਹੁਣ ਬੈਠੇ ਹਾਂ ਮੇਰੀ ਹਵੇਲੀ 'ਚ, ਠੀਕ ਹੈ ਜੀ। ਇੱਥੇ ਹੁਣ ਮੱਛਰ ਅਤੇ ਮੱਖੀਆਂ ਬਹੁਤ ਬੁਰਾ ਹਾਲ ਹੋਣ ਲੱਗਾ, ਕਿਉਂਕਿ ਮੱਛਰ ਲੱਗੇ ਆਉਣ, ਅਤੇ ਇਹ ਤੋਂ ਪਹਿਲਾਂ ਸੱਤੀ ਐਂ ਕਰਕੇ ਐਂ ਇੰਟਰਵਿਊ ਕਰੇ ਜੇ ਐਂ ਕਰੇ, ਉਹਨੂੰ ਚੰਗੀ ਗੱਲ ਹੈ ਕਿ ਅਸੀਂ ਘਰ ਜਾ ਕੇ ਜਿਹੜੀ ਹੈ ਨਾ ਸਹੀ ਗਾਣਾ ਜਿਹੜਾ ਉਹ ਪਿੱਪਲ ਮੈਂ ਉੱਥੇ ਲਾਉਣਾ। ਬਿਲਕੁਲ। ਅਤੇ ਮੈਂ ਵੀ ਇੱਕ ਹੋਰ ਗੱਲ ਕਹਿਣੀ ਸੀ ਕਿ ਆਪਾਂ ਇਹ ਮੁਲਾਕਾਤ ਨੂੰ ਨਾ ਪਾਰਟ 2 ਦੇ ਵਿੱਚ ਕਰਦੇ ਹਾਂ, ਅਤੇ ਜਿਹੜਾ ਪਿੱਪਲ ਗਾਣਾ ਉਹ ਆਪਾਂ ਪਾਰਟ 2 ਦੇ ਵਿੱਚ ਸੁਣਾਂਗੇ ਮੰਗੀ ਭਾਅ ਜੀ ਦੇ ਘਰੇ ਬੈਠ ਕੇ। ਸੋ ਆਓ ਭਾਅ ਜੀ, ਚੱਲੀਏ ਆਪਾਂ। ਤੁਸੀਂ ਆਪ ਆਓ, ਚੱਲੀਏ, ਚਲੋ ਆਪਾਂ, ਬਿਲਕੁਲ ਸਹੀ ਗੱਲ, ਚਲੋ।